ਕਿਉਂਕਿ ਵਿਸਾਖੀ ਦਾ ਦਿਹਾੜਾ ਮਨਾ ਰਹੇ ਹਾਂ ਆਪਾਂ ਤੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੀ ਫਤਿਹ ਬਖਸ਼ੀ ਹੈ ਉਹਦੀ ਫਤਿਹ ਦੀ ਸਾਂਝ ਪਾਈਏ ਤਾਂ ਕਿ ਜਿਹੜੀ ਆਰੰਭਤਾ ਹੈ ਇਸ ਧਾਰਮਿਕ ਪ੍ਰੋਗਰਾਮ ਨਾਲ ਸ਼ੁਰੂ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਦਾਸਾਂ ਨੂੰ ਹੁਕਮ ਹੈ, ਆਪਣਾ ਜੋ ਨੈਸ਼ਨਲ ਐਂਥਮ ਹੈ, ਦੇਸ਼ ਵਾ ਪਰਮੋਹ ਕੇ ਹੈ ਸ਼ੁਭ ਕਰਮਨ ਤੇ ਕਬ ਹੋ ਨਾ ਡਰੋਂ, ਤੋ ਉਹ ਆਪਾਂ ਰਲ ਮਿਲ ਕੇ ਸਾਰਿਆਂ ਨੇ ਪੜ੍ਹਨਾ ਹੈ। ਤੋ ਇੱਥੋਂ ਦੇ ਚੇਅਰਮੈਨ ਸਰਦਾਰ ਸੁੱਚਾ ਸਿੰਘ ਜੀ ਵੱਲੋਂ ਦਾਸਾਂ ਨੂੰ ਹੁਕਮ ਹੈ ਕਿ ਜਕਾਰਿਆਂ ਸਮੇਤ ਪੜ੍ਹਨਾ ਹੈ। ਤੋ ਉਹ ਸ਼ਬਦ ਨਾਲ ਆਰੰਭਤਾ ਕਰੀਏ, ਫਿਰ ਜਿਹੜਾ ਧਾਰਮਿਕ ਗੀਤਾਂ ਦਾ ਪ੍ਰੋਗਰਾਮ ਹੈ ਉਹ ਬਾਅਦ ਵਿੱਚ ਦਾਸਾਂ ਦਾ ਹੋਵੇਗਾ। ਤੋ ਆਪ ਸਾਰੇ ਤੁਸੀਂ ਸਾਥ ਜ਼ਰੂਰ ਦੇਣਾ ਸਾਡਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿੱਡੀ ਵੱਡੀ ਕੁਰਬਾਨੀ ਹੈ। ਅਸੀਂ ਅੱਜ ਵਿਸਾਖੀ ਦਾ ਦਿਹਾੜਾ ਮਨਾ ਰਹੇ ਹਾਂ, ਦੋਵੇਂ ਪੱਖ ਤੁਹਾਡੇ ਸਾਹਮਣੇ ਸਾਰਿਆਂ ਨੇ ਪੇਸ਼ ਕਰਨੇ ਨੇ, ਤੋ ਸਮਾਜਿਕ ਅਤੇ ਧਾਰਮਿਕ। ਤੋ ਆਓ ਸਾਰੇ ਰਲ ਮਿਲ ਕੇ ਪੜ੍ਹੀਏ, ਜੈਕਾਰੇ ਦੀ ਆਵਾਜ਼ ਤੁਸੀਂ ਗੱਜ ਵੱਜ ਕੇ ਦੇਣੀ, ਦੋ ਚਾਰ ਮਿੰਟ ਦੇ ਵਿੱਚ ਵਿੱਚ ਅਸੀਂ ਸਮਾਪਤੀ ਕਰ ਦੇਵਾਂਗੇ ਤਾਂ ਕਿ ਪ੍ਰੋਗਰਾਮ ਦੀ ਆਰੰਭਤਾ ਕੀਤੀ ਜਾ ਸਕੇ।